जी प्यारे बच्चों, सब तो पहला तुम प्यार करिए सत श्रीकाल। आपां नेटवर्किंग यूनिट दे विच वख-वख जिवें ओएसआई मॉड्यूल्स, ठीक है, नेटवर्क हार्डवेयर, डिवाइस जिवें हब, स्विच, लाइक उन्होंने पढ़िया सी। अज आपां गल करांगे प्रोटोकॉल्स, ठीक है। प्रोटोकॉल जो आपां कहने इंग्लिश दे विच बोलदे आ, इट इज अ सैट ऑफ रूल्स। किसी भी काम नूं करन दे लई कुछ रूल्स ने, ठीक है, एक स्टैंडर्ड है जिन्हों का एक समूह होंगे जिन्होंने आप सैटअप रूल बोलते हैं कि किस तरह तुम नैटवर्क डिवाइस में संचार करना सूचना आदान प्रदान करने की जिंदा अपन आज्ञा दे रही। प्रोटोकॉल की है, एक रूल ने जो बनाए हैं जेडे अपन करते हैं नैटवर्क के उपर संचार करने के लिए। कोई आप शेयरिंग करते हैं, फाइल शेयरिंग करते हैं, इनफॉर्मेशन शेयर करते हैं, उसके लिए अपन अलाउ करते हैं, परमिट करते हैं, परमिट का मतलब परमिशन देते हैं। अपनी रियल लाइफ जिंदगी दे विच सानूं पता बहुत सारे रूल रेगुलेशन होंदे ने, पॉलिसीज होंदे ने, जिन्हां नूं आपां फॉलो करके उस दे राहीं आपां कम्युनिकेशन करदे हां जां आपां जिंदगी। पर जे आपां नैटवर्क एक आईटी टेक्नोलॉजी नूं लै के गल करदे हां कि डाटा ट्रांसफर कर रहे हां आपां डाटा, ठीक है, किस तरह एक्सेस कर रहे हांगे, जिवें सूचना दे नाल आदान प्रदान करना है, उह इक प्रोटोकॉल दी मदद नाल कर, जिवें इक बाय डिफॉल्ट इक तुसीं आम सुणदे हो HTTPS प्रोटोकॉल, हाइपर टेक्स्ट ट्रांसफर प्रोटोकॉल स्क्वेयर, ठीक है। हर एक साइट जो तुसी ओपन करते हो उस प्रोटोकॉल की मदद नाल किसी है वो एक्सेस कर सकते। प्रोटोकॉल सानू ये भी दसते हैं कि डिवाइसिस किमें शुरू होंगे ने, किमें संभाली जाते हैं, कम्यूनीकेशन का अंत किमें होंगे। ज्यादातर जो प्रोटोकॉल ने पता IETF जिसका पूरा नाम है इंटरनेट इंजीनियरिंग टास्क फोर्स RCS द्वारा के दर्शाया, जिसका मतलब रिक्वेस्ट फॉर कमेंट्स। तो सानू पता है एक कोई प्रोटोकॉल ने जिहड़े आपां रूल्स ने, कोई ना कोई बॉडी जिहड़ी बनाउंदी है, कोई ऑर्गेनाइजेशन बनाउंदी है, संस्था बनाउंदी है, जिवें अपने तिन्न तरह दी सानू पता अंग ने अपने, विधान सभा, ठीक है जी, विधान पालिका कह दिंदे आपां, कार्यपालिका कह दिंदे आ, ते कन्यापालिका। इस तरह ही प्रोटोकॉल बनाने के लिए भी कुछ टास्क जो फोर्स है, ठीक है, IETF वो की करती है जनरेट कर, ठीक है। प्रोटोकॉल कम्युनिकेशन के लिए नियमों का समूह है, तो नियम दसे जाते हैं उस कंप्यूटर नैटवर्क सारे कंप्यूटर कम्युनिकेशन करने लिए एक जे प्रोटोकॉल की कहती है जरूरत पैंती। मान लो एक अपने स्टेट है पंजाब, जिन्हें भी इतने बतीत करना अपना जीवन, ठीक है, जिन्हें इतने रहना है तो उन्होंने सारे प्रोटोकॉल जो रूल ने पंजाब के स्टेट के अकॉर्डिंग करने पड़ेंगे, फॉलो करने पड़ेंगे। जो हरियाणा के उन्होंने अलग जो प्रोटोकॉल ने रूल ने फॉलो करना। तो इतने आप गल कर रहे थे नैटवर्क, नैटवर्क जिन्हें भी कंप्यूटर अपने नाल जुड़े हुए हैं उस प्रोटोकॉल की मदद नाल, तो वह सारे प्रोटोकॉल उसकी ही नियमों करने फॉलो करेंगे, उसके अकॉर्डिंग ही की करेंगे कम्युनिकेशन करना, सिग्नल देना, ठीक है, गलती लगना, कुछ भी सिग्नल फॉरमेट करना, एड्रेस करना, राउटिंग करनी, जो भी है सारा कुछ प्रोटोकॉल ही दसता है। नैटवर्क कम्युनिकेशन दौरान बहुत सारे प्रोटोकॉल वरते हैं, जिम्मे अपने सिंपल मेल ट्रांसफर प्रोटोकॉल होंगे गा, FTP का फाइल ट्रांसफर प्रोटोकॉल, ठीक है, तो टेलनेट, बहुत सारे अलग अलग प्रोटोकॉल, TCP/IP, UDP, जिमें उदाहरण दिए ने जी, नैट व्यूई, IP, SPX, TCP/IP, एप्पल टॉक आदि। फस्ट आप गल करा नैट इस प्रोटोकॉल में कि कंप्यूटर माइक्रोसॉफ्ट विंडो ऑपरेटिंग सिस्टम की तरह जोड़न और कम्यूनिकर गलबात संचार करने की लिए आग्ञा ज उसके लिए आप वरते हैं इस प्रोटोकॉल, जिस तरह एप्पल टॉक प्रोटोकॉल कंप्यूटर मैक ऑपरेटिंग सिस्टम जोड़न से कम्यूनीकेट करने लिए वरत जाता है। जिमें अपना माइक्रोसॉफ्ट का विंडो, जो आप विंडो 7 है जो उस गल कर रहे हैं तो इस प्रोटोकॉल ज एप्पल के पिछले की है मैक ऑपरेटिंग सिस्टम होंगे, अलग ऑपरेटिंग सिस्टम होता मैक, ठीक है। अपने जो नॉर्मल सिस्टम इतने विंडोज ऑपरेटिंग सिस्टम होते हैं विंडो 7, विंडो 8, विंडो XP, विंडो 10, लाइक दिस, ठीक है। तो अलग अलग ऑपरेटिंग सिस्टम के लिए आप अलग अलग जो प्रोटोकॉल ने मतलब जोड़ कर उस तो प्रोप्राइटरी ओपन स्टैंडर्ड प्रोटोकॉल, ये भी एक कम्युनिकेशन प्रोटोकॉल है जो एक संस्था या व्यक्ति
ਦੁਆਰਾ ਵਰਤਿਆ ਜਾਂਦਾ ਹੈਗਾ। ਇਸ ਵਿੱਚ ਕੀ ਹੈ, ਲਾਇਸੈਂਸ ਲੈਣ ਦੀ ਜ਼ਰੂਰਤ ਹੈ। ਜਿਸ ਪ੍ਰੋਟੋਕੋਲ ਨੂੰ ਤੁਸੀਂ ਵਰਤਣਾ ਹੈ ਓਪੋ ਸਟੈਂਡਰਡ, ਤਾਂ ਇਸ ਦੇ ਲਈ ਤੁਹਾਨੂੰ ਲਾਇਸੈਂਸ ਲੈਣਾ ਪਊਗਾ, ਜਿਹੜੇ ਕਿ ਜਨਤਕ ਹੁੰਦੇ ਨੇ। ਇਹ ਪ੍ਰੋਟੋਕੋਲ ਜਨਤਕ ਮਤਲਬ ਪਬਲਿਕ ਹੀ ਹੁੰਦੇ ਨੇ ਅਤੇ ਸਭ ਨੂੰ ਇਸ ਦੀ ਵਰਤੋਂ ਕਰਨ ਦਾ ਅਧਿਕਾਰ ਅਤੇ ਇਸ ਨੂੰ ਕਿਵੇਂ ਬਣਾਇਆ ਜਾ ਸਕਦਾ, ਇਸ ਲਈ ਕਾਫੀ ਸਾਰੇ ਤਰੀਕੇ ਹੁੰਦੇ ਨੇ। ਉਦਾਹਰਣ TCP/IP ਟਰਾਂਸਮਿਸ਼ਨ ਕੰਟਰੋਲ ਪ੍ਰੋਟੋਕੋਲ, ਇੰਟਰਨੈਟ ਪ੍ਰੋਟੋਕੋਲ। ਠੀਕ ਹੈ, ਦੱਸਦੇ ਹਾਂ। ਜਿਵੇਂ ਨੈਟ ਵੀ ਇੱਕ ਨੋਨ ਰਾਊਟੇਬਲ ਰਾਊਟੇਬਲ ਦੱਸਿਆ ਸੀ, ਹਰ ਇੱਕ ਜਦੋਂ ਪੈਕਟ ਜਾਂਦਾ ਇੱਕ ਨੈਟਵਰਕ ਦੇ ਵਿੱਚ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਦੇ ਵਿੱਚ, ਤਾਂ ਇੱਕ ਰਾਊਟਿੰਗ ਟੇਬਲ ਬਣਦਾ। ਮਤਲਬ ਰਾਊਟਿੰਗ ਟੇਬਲ ਦੇ ਵਿੱਚ ਉੱਥੇ ਅਲੱਗ ਅਲੱਗ ਡਿਵਾਈਸ ਬਾਰੇ ਦੱਸਿਆ ਜਾਂਦਾ ਹੈ ਕਿ ਪਹਿਲਾਂ ਇਸ ਜਗ੍ਹਾ ਤੋਂ ਲੈ ਕੇ ਇੱਥੇ ਜਾਊਗਾ, ਫਿਰ ਇੱਥੋਂ ਇੱਥੇ ਜਾਊਗਾ, ਤਾਂ ਕਿਹੜੀ ਡਿਵਾਈਸ ਤੇ ਕਿਹੜੀ ਹੱਬ ਤੇ ਜਾਊਗਾ, ਕਿਹੜੀ ਸਵਿੱਚ ਤੇ ਜਾਊਗਾ, ਕਿਵੇਂ ਜਾਊਗਾ, ਉਹ ਸਾਰਾ ਰਾਊਟਿੰਗ ਟੇਬਲ ਦੇ ਵਿੱਚ ਡਿਸਾਈਡ ਕੀਤਾ ਜਾਂਦਾ। ਇਸ ਨੂੰ ਨੈਟ ਮਾਈਕਰੋਸੋਫਟ ਨੈਟਵਰਕ ਦੇ ਲਈ ਵਰਤਿਆ। ਠੀਕ ਹੈ, ਛੋਟੇ ਨੈਟਵਰਕ ਦੇ ਵਿੱਚ ਹੀ ਵਰਤਿਆ ਜਾਂਦਾ ਵੈਸੇ, ਤੇ ਇਸ ਵਿੱਚ ਹਰ ਇੱਕ ਡਿਵਾਈਸ ਦਾ ਜਿਹੜਾ ਵੱਖਰਾ ਨਾਮ ਹੋਊਗਾ, ਜਿਹਨੂੰ ਆਪਾਂ ਵਰਕ ਸਟੇਸ਼ਨ ਕਿਹਾ ਜਾਂਦਾ। ਜਿਵੇਂ ਆਪਾਂ ਕਲਾਇੰਟ ਕਹਿੰਦੇ ਹਾਂ, ਤਾਂ ਇੱਥੇ ਕੀ ਬੋਲਦੇ ਹਾਂ, ਇੱਕ ਵਰਕ ਸਟੇਸ਼ਨ ਕਿਹਾ ਜਾਂਦਾ। ਜ਼ਿਆਦਾਤਰ 15 ਅੱਖਾਂ ਦੀ ਲੰਬਾਈ ਹੋਊਗੀ, ਜਿਹੜਾ ਨਾਮ ਹੋਊਗਾ ਵੱਧ ਤੋਂ ਵੱਧ 15 ਅੱਖਾਂ ਦੀ, 15 ਕਰੈਕਟਰ ਤੁਸੀਂ ਉਹ 'ਚ API ਰੱਖ ਸਕਦੇ ਹੋ। ਇਹ ਵੱਡੇ ਨੈਟਵਰਕ ਦੇ ਲਈ ਕੁਝ ਬੈਨੀਫਿਟ ਨਹੀਂ ਹੈ, ਬਹੁਤ ਬੈਨੀਫਿਸ਼ੀਅਲ ਨਹੀਂ, ਫਾਇਦੇਮੰਦ ਨਹੀਂ, ਇਸ ਕਰਕੇ ਅੱਜ ਬਹੁਤ ਘੱਟ ਯੂਜ ਹੁੰਦਾ, ਰੇਅਰ ਯੂਜ। ਉਸ ਤੋਂ ਜਿਹੜਾ ਸੈਕਿੰਡ ਪ੍ਰੋਟੋਕੋਲ ਹੈ IPX SPX, ਇੰਟਰਨੈਟਵਰਕ ਪੈਕਟ ਐਕਸਚੇਂਜ, ਐਕਸਮੀਨ ਐਕਸਚੇਂਜ ਸੀਕੁਐਂਸ ਪੈਕਟ। ਇਹ ਵੀ ਇੱਕ ਰਾਊਟੇਬਲ ਪ੍ਰੋਟੋਕੋਲ ਹੈ, ਜਿਸ ਨੂੰ ਨੋਵਲ ਨੈਟਵਰਕ ਨੈਟਵਰਕ ਵਜੋਂ ਕੀ ਕਰਦੇ ਹੈ। ਇਹ ਥਰਡ ਲੇਅਰ ਹੈ ਜੀ IPX ਦੀ ਪ੍ਰੋਟੋਕੋਲ ਹੈ। ਕਿਹੜੀ ਲੇਅਰ ਤੇ ਕੰਮ ਕਰਦਾ ਹੈ? ਥਰਡ ਲੇਅਰ। ਥਰਡ ਲੇਅਰ ਕੀ ਹੈ ਵੀ? ਨੈਟਵਰਕ ਲੇਅਰ। ਅਤੇ ਜਿਹੜਾ SPX ਹੈ, ਸੀਕੁਐਂਸ ਦੇਣਾ ਟ੍ਰਾਂਸਪੋਰਟ ਲੇਅਰ ਤੇ ਕੰਮ ਕਰਦਾ ਹੈ। ਇਹ ਕਿਹੜੀ ਲੇਅਰ? ਆਪਣੀ ਫੋਰਥ ਲੇਅਰ ਹੈ। OSI ਮਾਡਲ ਦੀਆਂ 7 ਲੇਅਰਾਂ ਨੇ, TCP/IP ਦੀਆਂ 5 ਲੇਅਰਾਂ ਨੇ। ਠੀਕ ਹੈ, ਜੇ ਤੁਹਾਨੂੰ ਕੁਐਸਚਨ ਆਉਂਦਾ ਗਾ OSI ਮਾਡਲ ਦੀਆਂ ਲੇਅਰਾਂ ਦੇ ਨਾਮ ਦੱਸੋ, 7 ਲੇਅਰਾਂ ਨੇ, ਐਪਲੀਕੇਸ਼ਨ ਲੇਅਰ, ਫਿਜ਼ੀਕਲ ਲੇਅਰ, ਡਾਟਾ ਲਿੰਕ ਲੇਅਰ, ਠੀਕ ਹੈ, ਨੈਟਵਰਕ ਲੇਅਰ, ਟਰਾਂਸਪੋਰਟ ਲੇਅਰ, ਪ੍ਰੈਟੀਸ਼ਨ ਲੇਅਰ, ਸੈਸ਼ਨ ਲੇਅਰ, ਇਹ ਸਾਰੀਆਂ ਕੀ ਆਪਣੀਆਂ ਇੱਕ OSI ਮਾਡਲ ਦੀਆਂ ਲੇਅਰ ਨੇ ਸਭ। ਤਾਂ ਐਪਲ ਟੋਕ ਕੀ ਇੱਕ ਨੈਟਵਰਕਿੰਗ ਪ੍ਰੋਟੋਕੋਲ ਹੈ, ਜੋ ਐਪਲ ਫਿਨਸ ਐਪਲ ਇੰਸ ਦੁਆਰਾ ਅਤੇ ਮੈਕ ਕੰਪਿਊਟਰ ਲਈ ਬਣਾਇਆ। ਐਪਲ ਟੋਕ ਜਿਹੜਾ ਜਿਵੇਂ ਗੂਗਲ ਟੋਕ ਹੈ, ਇਸ ਤਰ੍ਹਾਂ ਹੀ ਐਪਲ ਟੋਕ ਹੈ। ਐਪਲ ਟੋਕ ਦੇ ਬਹੁਤ ਸਾਰੇ ਕੀ ਨੇ ਬੈਨੀਫਿਟ ਨੇ, ਫਾਇਦੇ ਨੇ। ਇਹ ਲੋਕਲ ਏਰੀਆ ਨੈਟਵਰਕ ਨੂੰ ਕਿਸੇ ਪਹਿਲ ਸੈਟਅਪ ਨਾਲ ਕੇ ਜੋੜਦੇ ਹਨ, ਜਾਂ ਕਿਸੇ ਵੀ ਕਿਸਮਾਂ ਨੂੰ ਤਰਤੀਬ ਵਿੱਚ ਰੱਖਣ ਦੀ ਜ਼ਰੂਰਤ ਵੀ ਹੋਵੇਗਾ। ਜਿਵੇਂ ਰਾਊਟਰ ਲਾਉਣਾ, ਤੁਸੀਂ ਸਰਵਰ ਲਗਾਉਣਾ, ਉਹਨਾਂ ਨੂੰ ਜੋੜਨ ਵਾਸਤੇ ਕੀ ਹੈ ਆਪਾਂ ਯੂਜ਼ ਕਰਦੇ। ਐਪਲ ਟੋਕ ਵਾਲੇ ਜਿਹੜੇ ਜੰਤਰਾਂ ਨੂੰ ਇਕੱਠੇ ਜੋੜਨ 'ਤੇ ਆਪਣੇ ਆਪ ਐਡਰੈਸ ਦਿੰਦੇ ਨੇ, ਅਤੇ ਇਹ ਇੱਕ ਪਲੱਗ ਐਂਡ ਪਲੇ ਹੁੰਦੇ ਨੇ। ਪਲੱਗ ਐਂਡ ਪਲੇ ਦਾ ਮਤਲਬ ਹੁੰਦਾ, ਜਦੋਂ ਵੀ ਤੁਸੀਂ ਕੋਈ ਜਿਵੇਂ ਪੈਨ ਡਰਾਈਵ ਹੈ, USB ਪੋਰਟ ਦੀ ਇੱਕ ਪਲੱਗ ਐਂਡ ਪਲੇ ਹੈ, ਜਦੋਂ ਮਰਜ਼ੀ ਤੁਸੀਂ ਪਲੱਗ ਕਰੋ ਉਸ ਟਾਈਮ ਹੀ ਉਹ ਰਨ ਹੋ ਜਾਂਦੀ ਹੈ। ਤੁਸੀਂ LED ਦੇ ਵਿੱਚ ਆਮ ਲਾਉਂਦੇ ਹੋ ਘਰੇ, LED ਦੇ ਵਿੱਚ ਤੁਸੀਂ ਜਦੋਂ USB ਲਾਉਂਦੇ ਹੋ, ਮੰਨ ਲਓ ਪੈਨ ਡਰਾਈਵ ਲਗਾਉਂਦੇ ਹੋ, ਤਾਂ ਦੇਖੋ ਤੁਸੀਂ ਪਲੇ ਹੋ ਜਾਂਦੀ ਹੈ ਉਹ, ਤੁਸੀਂ ਸੋਰਸ ਦੇ ਵਿੱਚ ਜਾ ਕੇ USB ਲੱਭਦੇ। ਠੀਕ ਹੈ, ਇਸ ਤਰ੍ਹਾਂ ਜਦੋਂ ਆਪਾਂ ਕੰਪਿਊਟਰ ਵਿੱਚ USB ਇਨਸਰਟ ਕਰਦੇ ਹਾਂ USB ਪੋਰਟ ਰਾਹੀਂ, ਤਾਂ ਉਹ ਆਪਣੇ ਆਪ ਕੀ ਹੁੰਦੀ, ਪਲੱਗ ਕਰਦੇ ਆਪਾਂ, ਤਾਂ ਉਸ ਦਾ ਪਲੇ ਹੋ ਜਾਂਦੀ ਹੈ। ਅਤੇ ਜਿਸ ਨੂੰ ਇਹਦਾ ਮਤਲਬ ਕੀ ਹੁੰਦਾ, ਜਿਹਨੂੰ ਰੀਸਟਾਰਟ ਕਰਨਾ ਨਹੀਂ ਪੈਂਦਾ, ਜਦੋਂ ਸਿਸਟਮ ਆਪਾਂ ਨੂੰ ਰੀਸਟਾਰਟ ਕਰਨਾ ਪਵੇ, ਇਟ ਮੀਨਸ ਕਿ ਉਹ PS2 ਹੈ। ਜਦੋਂ ਆਪਾਂ ਨੂੰ ਰੀਸਟਾਰਟ ਨਹੀਂ ਕਰਨਾ ਪੈਂਦਾ, ਤਾਂ ਇਟ ਮੀਨਸ ਕਿ ਉਹ USB ਹੈ। ਠੀਕ ਹੈ, USB ਦਾ ਪੂਰਾ ਨਾਮ ਪਤਾ ਹੈ, ਯੂਨੀਵਰਸਲ ਸੀਰੀਅਲ ਉਸ ਤੋਂ ਬਾਅਦ ਗੱਲ ਆ ਗਈ ਜੀ TCP/IP ਨੂੰ, ਜਿਹੜਾ ਪ੍ਰੋਟੋਕੋਲ ਹੈ। TCP/IP ਤੁਹਾਨੂੰ ਦੱਸਿਆ, ਨਾਮ ਪਹਿਲਾਂ ਦੱਸ ਚੁੱਕਿਆ ਮੈਂ, ਟਰਾਂਸਮਿਸ਼ਨ ਕੰਟਰੋਲ ਪ੍ਰੋਟੋਕੋਲ, IP ਮੀਨਸ ਇੰਟਰਨੈਟ ਪ੍ਰੋਟੋਕੋਲ। ਜਿਸ ਨੂੰ ਇੰਟਰਨੈਟ ਪ੍ਰੋਟੋਕੋਲ ਸੂਟ ਦਾ ਜਾਂ ਕੋਰ ਪ੍ਰੋਟੋਕੋਲ ਕਹਿ ਜਾਂਦਾ, ਇੰਟਰਨੈਟ ਪ੍ਰੋਟੋਕੋਲ ਜਿਹੜਾ ਮੇਨ ਪ੍ਰੋਟੋਕੋਲ ਕਿਹਨੂੰ ਕਹਿ ਜਾਂਦਾ ਜੀ, TCP/IP। ਇਹ ਵੱਡੇ ਨੈਟਵਰਕਾਂ ਦੇ ਲਈ ਵਰਤਿਆ ਜਾਂਦਾ। ਠੀਕ ਹੈ, ਸਾਰੇ ਆਪਰੇਟਿੰਗ ਸਿਸਟਮ ਮੇਨਲੀ TCP/IP ਨੂੰ ਸਹਿਯੋਗ ਦਿੰਦੇ ਨੇ, ਇਸ ਨਾਲ ਕੀ ਚੱਲ ਜਾਂਦਾ ਹੈ। ਪ੍ਰੋਟੋਕੋਲ ਤੋਂ ਬਿਨਾਂ TCP/IP ਦੇ ਕੀ ਲਾਭ ਨੇ ਜੀ? ਠੀਕ ਹੈ, ਜਿਵੇਂ ਅਲੱਗ ਅਲੱਗ ਆਪਰੇਟਿੰਗ ਸਿਸਟਮ ਦੇ ਵਿੱਚ ਕੀ ਕਰਦਾ ਹੈ, ਕਮਿਊਨੀਕੇਸ਼ਨ ਮੈਂ ਇਹ ਕਰਦਾ, ਜਿਵੇਂ ਯੂਨਿਕਸ ਹੋਇਆ, ਵਿੰਡੋ ਹੋਇਆ, ਮੈਕ ਆਪਰੇਟਿੰਗ ਸਿਸਟਮ ਹੋਇਆ, ਇਹ ਸਾਰੇ ਕੀ ਨੇ ਜੀ, ਇੱਕ TCP/IP ਪ੍ਰੋਟੋਕੋਲ ਨੂੰ ਕਰਦੇ ਹਾਂ ਫੋਲੋ ਕਰ ਲਓ, ਕਿਸੇ ਵੀ ਨੈਟਵਰਕ ਉੱਤੇ ਚੱਲ ਸਕਦਾ ਜੀ।
ਜਿਵੇਂ ਆਪਾਂ ਕਹਿੰਦੇ ਹੁਣ ਟ੍ਰੇਨ ਹੈਗੀ, ਟ੍ਰੇਨ ਦਾ ਪਲੇਟਫਾਰਮ ਕੀ ਹੈ? ਇੱਕ ਟਰੈਕ ਹੈ, ਜੇ ਟਰੈਕ ਨਾ ਹੋਵੇ ਟ੍ਰੇਨ ਨਹੀਂ ਕੰਮ ਕਰਦੀ। ਠੀਕ ਹੈ ਜੀ। ਹੁਣ ਜੇ ਬੱਸ ਹੈ, ਬੱਸ ਦਾ ਕੀ, ਇੱਕ ਰੋਡ ਸੜਕ ਹੈਗੀ, ਉਹਨੂੰ ਹੁਣ ਆਪਾਂ ਟਰੈਕ ਤੇ ਲੈ ਕੇ ਚੱਲਾਂਗੇ, ਉਹਦਾ ਵੀ ਕੋਈ ਪਲੇਟਫਾਰਮ। ਜਿਹੜੀ ਚੀਜ਼ ਹਰੇਕ ਥਾਂ ਤੇ ਚੱਲ ਸਕੇ ਉਹਨੂੰ ਬੋਲਦੇ ਆਪਾਂ ਕਿ ਹਰੇਕ ਦੀ ਕੀ ਇਹ ਸਹਿਯੋਗ ਦਿੰਦੀ ਹੈ, ਹਰ ਇੱਕ ਚੀਜ਼ ਲਈ ਕਿਮ ਹੋਈ ਹੈ, ਫਲੈਕਸੀਬਲ ਵੀ ਕਹਿ ਸਕਦੇ। ਫਲੈਕਸੀਬਲ ਦਾ ਮਤਲਬ ਹੈ ਜਿਹਨੂੰ ਆਪਾਂ ਜਿਵੇਂ ਮਰਜ਼ੀ ਮੋੜ ਦਿਓ ਉਸ ਤਰ੍ਹਾਂ ਹੀ ਚੱਲਦਾ। ਫਲੈਕਸੀਬਲ ਦਾ ਮਤਲਬ ਕਿ ਮੰਨ ਲਓ ਇੱਕ ਡਿਵਾਈਸ ਆਪਾਂ ਨੈਟਵਰਕ ਹੈ, ਆਪਾਂ ਕਹਿੰਦੇ ਇਹ ਨੈਟਵਰਕ ਫਲੈਕਸੀਬਲ ਹੈ ਕਿ ਜਿੰਨੀਆਂ ਮਰਜ਼ੀ ਡਿਵਾਈਸਾਂ ਵਿੱਚ ਐਡ ਕਰ ਲਓ, ਜਿੰਨੀਆਂ ਮਰਜ਼ੀ ਜਿਹੜੇ ਕੰਪਿਊਟਰ ਨੇ ਉਹਨਾਂ ਨੂੰ ਰਿਮੂਵ ਕਰ ਦਿਓ ਜਾਂ ਕੋਈ ਡਿਵਾਈਸ ਹੋਰ ਜੋੜਨੀ ਚਾਹੁੰਦੇ ਤੁਸੀਂ ਜੋੜ ਸਕਦੇ। ਠੀਕ ਹੈ। ਰਾਊਟਿੰਗ ਟੇਬਲ ਅਤੇ ਐਡਰੈਸਿੰਗ ਸਕੀਮ ਵੀ ਇਸ ਵਿੱਚ ਹੈਗੀ ਹੈ ਜੀ। TCP ਜਿਹੜਾ ਪ੍ਰੋਟੋਕੋਲ ਹੈ, ਲੈਨ ਜਿਵੇਂ ਲੋਕਲ ਏਰੀਆ ਨੈਟਵਰਕ ਵੈਨ WAN, ਠੀਕ ਹੈ, ਵਾਈਡ ਏਰੀਆ ਨੈਟਵਰਕ ਵਜੋਂ ਵਰਤਿਆ ਜਾਂਦਾ ਹੈ। ਇਹ ਆਮ ਜਿਹੜਾ ਇੰਟਰਨੈਟ ਕੀ ਹੈ, ਸਾਰਾ TCP IP ਪ੍ਰੋਟੋਕੋਲ ਨੂੰ ਕੀ ਵਰਤਦਾ, ਇੰਟਰਨੈਟ ਕੀ ਹੈ TCP IP ਨੂੰ ਪ੍ਰੋਟੋਕੋਲ ਵਜੋਂ ਵਰਤਦਾ ਹੈ। ਉਸ ਤੋਂ ਆਪਾਂ ਗੱਲ ਕਰਾਂਗੇ ਜੀ IP ਦੀ। IP ਕੀ? ਇੱਕ ਇੰਟਰਨੈਟ ਪ੍ਰੋਟੋਕੋਲ ਹੈ ਜੀ, ਇੱਕ ਪ੍ਰਾਇਮਰੀ ਕਮਿਊਨੀਕੇਸ਼ਨ ਪ੍ਰੋਟੋਕੋਲ ਹੈ ਜਿਸ ਨੂੰ ਨੈਟਵਰਕ ਦੀ ਹੱਦਾਂ ਤੋਂ ਪਾਰ ਡਾਟਾ ਪ੍ਰਸਾਰਣ ਕਰਨ ਲਈ ਵਰਤਿਆ। ਠੀਕ ਹੈ ਜੀ। ਇਸ ਦੇ ਕੰਮ ਲੌਜੀਕਲ ਐਡਰੈਸਿੰਗ ਅਤੇ ਰਾਊਟਿੰਗ ਹਨ ਜੀ। ਪਹਿਲੇ IP ਦਾ ਵਰਜਨ ਇੰਟਰਨੈਟ ਪ੍ਰੋਟੋਕੋਲ IPv4 ਹੈ। ਠੀਕ ਹੈ। ਜਿਵੇਂ ਤੁਸੀਂ ਆ ਜਿਹੜਾ ਤੁਸੀਂ ਚਲਾਉਂਦੇ 192.168.168.1.1, ਇਹ ਕੀ ਹੈ IPv4 ਕਲਾਸਫੁਲ ਐਡਰੈਸਿੰਗ। ਠੀਕ ਹੈ। ਆਪਣੇ ਕਲਾਸਾਂ ਵੰਡੀਆਂ ਹੋਈਆਂ ਨੇ 5, ਕਲਾਸ ਏ, ਕਲਾਸ ਬੀ, ਕਲਾਸ ਸੀ, ਕਲਾਸ ਡੀ, ਕਲਾਸ ਈ। IPv4 ਦੇ ਵਿੱਚ 32-bit ਦਾ ਜਿਹੜਾ ਐਡਰੈਸ ਹੁੰਦਾ ਇੱਕ। ਠੀਕ ਹੈ। ਹਰ ਇੱਕ ਡਿਵਾਈਸ ਦਾ, ਹਰ ਇੱਕ ਜਦੋਂ ਤੁਸੀਂ ਦੇਖੋਗੇ ਆਪਣੇ ਮੋਬਾਈਲ ਦਾ ਨੈਟਵਰਕ ਐਡਰੈਸ, ਤੁਹਾਡਾ ਨੈਟਵਰਕ ਜਿਹੜਾ ਇੰਟਰਨੈਟ ਚੱਲ ਰਿਹਾ ਹੈਗਾ, ਉਹ ਕਿੰਨੇ ਨੰਬਰ 'ਤੇ ਚੱਲ ਰਿਹਾ, ਕਿਹੜਾ ਐਡਰੈਸ ਚੱਲ ਰਿਹਾ ਹੈਗਾ, ਤੁਹਾਨੂੰ ਡਿਫਾਈਨ ਕਰੂਗਾ ਉਹ ਫਿਜੀਕਲ ਐਡਰੈਸ ਕਿੰਨੇ, ਜਿਹੜਾ ਕੀ ਹੈ ਵਰਡ ਦੇ ਵਿੱਚ ਜਨੀਕ ਹੋਊਗਾ ਹਮੇਸ਼ਾ। ਠੀਕ ਹੈ। ਦੋ ਤਰ੍ਹਾਂ ਦੇ ਐਡਰੈਸ ਨੇ, ਤੁਹਾਨੂੰ ਇੱਥੇ ਦੱਸਾਂਗੇ। ਉਹਦਾ ਸੋਕਟ ਐਡਰੈਸ ਹੁੰਦਾ ਹੈ, ਪੈਕਟ ਐਡਰੈਸ ਹੁੰਦਾ ਹੈ, ਸੋਰੀ ਪੋਰਟ ਐਡਰੈਸ ਹੁੰਦਾ ਹੈ, ਸੋਕਟ ਐਡਰੈਸ ਹੁੰਦਾ ਹੈ, ਫਿਜੀਕਲ ਐਡਰੈਸ ਹੁੰਦਾ ਹੈ, ਇੱਕ ਲੋਜੀਕਲ ਐਡਰੈਸ ਹੁੰਦਾ ਹੈ। ਜਿਹੜਾ ਫਿਜੀਕਲ ਐਡਰੈਸ ਹੁੰਦਾ ਉਹ ਜਨੀਕ ਹੁੰਦਾ, ਹਰ ਇੱਕ ਵਰਡ ਦੇ ਵਿੱਚ ਸਾਨੂੰ ਸਿੰਗਲ ਹੀ ਉਹ ਫਾਇੰਡ ਆਊਟ ਹੋਊਗਾ। ਠੀਕ ਹੈ। ਲੋਜੀਕਲ ਐਡਰੈਸ ਜਿਹੜਾ ਕੰਪਿਊਟਰ ਆਪਾਂ ਪ੍ਰੋਗਰਾਮ ਹੈ, ਜਾਂ ਮੈਂ ਲੈਬ ਦੇ ਵਿੱਚ ਕੰਮ ਕਰ ਰਿਹਾ ਤਾਂ ਮੈਂ ਵੱਖ ਵੱਖ ਜਿਹੜੇ ਕੰਪਿਊਟਰ ਨੂੰ ਕੀ ਹੈ, ਮੈਂ ਇੱਕ ਐਡਰੈਸ ਡਿਫਾਈਨ ਕਰਦਾ ਹਾਂ ਕਿ ਇਹ ਲੋਜੀਕਲ ਐਡਰੈਸ ਜਿਹੜਾ ਇੱਕ CPU ਦੁਆਰਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਇੱਕ ਹੋਰ ਵਰਜਨ ਹੈ ਸੀ IPv6, ਤੁਸੀਂ ਸੋਚੋਗੇ IPv5 ਕਿਉਂ ਨਹੀਂ ਆਇਆ। IPv5 ਮੰਨ ਲਓ ਤਿੰਨ ਰਿਸਰਚਰ ਸੀ ਜੀ, ਇੱਕ IPv4 ਵਾਲਾ ਸੀ, ਇੱਕ IPv5 ਵਾਲਾ ਸੀ, ਇੱਕ IPv6 ਵਾਲਾ ਸੀ। IPv6 ਦੇ ਵਿੱਚ 128-bit ਦਾ ਐਡਰੈਸ ਹੁੰਦਾ। ਪਹਿਲੀ ਗੱਲ ਤਾਂ ਕਿੰਨੇ ਬਿੱਟ ਦਾ ਜੀ? 128-bit ਦਾ। ਜਿਵੇਂ ਉਹਦੇ ਵਿੱਚ ਕਿੰਨੇ ਬਿੱਟ ਹੋ ਸਕਦੇ ਨੇ, 0-1 ਦੀ ਭਾਸ਼ਾ ਵਿੱਚ 128-bit। ਇਸ ਤੋਂ ਮਤਲਬ ਕੀ ਹੈ, IPv5 ਕਿਉਂ ਨਹੀਂ ਆਇਆ? ਮੰਨ ਲਓ ਦੋ ਰਿਸਰਚਰ ਸੀ, ਇੱਕ IPv5 ਤੇ ਕੰਮ ਕਰੀ ਜਾਂਦਾ, ਇੱਕ IPv6 ਤੇ ਕੰਮ ਕਰੀ ਜਾਂਦਾ ਸੀ। ਤਾਂ ਜਿਹੜਾ IPv5 ਨੇ ਕੀ ਸੀ, ਉਹਨੇ ਹਜੇ ਆਪਣਾ ਜਿਹੜਾ ਜਿਹੜੀ ਖੋਜ ਸੀ, ਠੀਕ ਹੈ, ਉਹ ਹਜੇ ਕੰਪਲੀਟ ਨਹੀਂ ਕੀਤੀ ਸੀ। ਉਸ ਤੋਂ ਪਹਿਲਾਂ ਜਿਹੜਾ IPv6 ਹੈ, ਉਹਨੇ ਆਪਣਾ ਜਿਹੜਾ IPv ਜਿਹੜਾ ਪ੍ਰੋਟੋਕੋਲ ਵਰਜਨ ਹੈ, ਇੰਟਰਨੈਟ ਪ੍ਰੋਟੋਕੋਲ ਵਰਜਨ, ਉਹਨੂੰ ਕੀ ਕਰਤਾ, ਇੱਕ ਕ੍ਰੀਏਟ ਕਰਕੇ ਰੱਖ। ਤਾਂ ਇਸ ਕਰਕੇ ਜਿਹੜੀ ਉਹਦੀ ਪਹਿਲਾਂ ਕੀ ਹੋ ਗਈ, ਉਹ ਰਿਲੀਜ਼ ਹੋ ਗਿਆ, ਲਾਂਚ ਹੋ ਗਿਆ, ਉਹ ਉਸ ਨੈਟਵਰਕ ਦੇ ਵਿੱਚ ਆ ਗਿਆ। ਇਸ ਕਰਕੇ IPv5 ਨੂੰ ਮਹੱਤਤਾ ਨਹੀਂ ਦਿੱਤੀ ਗਈ। ਤਾਂ ਇਹ ਆਮ ਜਿਹੜਾ ਵਰਤਿਆ ਜਾਂਦਾ IPv4 ਵਰਤਿਆ ਜਾਂਦਾ। ਠੀਕ ਹੈ। ਇਸ ਤੋਂ ਬਾਅਦ ਜਿਹੜਾ ਤੁਹਾਨੂੰ ਦੱਸਦਾ IPv6, ਜਿਹਦੀ ਬਿਟਸ ਕਿੰਨੇ ਨੇ, 128-bit। ਹੁਣ ਦੇਖਦੇ ਆਪਾਂ IPv5 ਕਿੰਨੇ। IPv4 ਇੱਕ ਬਿਨਾ ਕਨੈਕਸ਼ਨ ਵਾਲਾ ਪ੍ਰੋਟੋਕੋਲ ਹੈ ਜਿਸ ਨੂੰ ਪੈਕਟ ਸਵਿਚਡ ਲਿੰਕ ਲੇਅਰ ਨੈਟਵਰਕ ਲਈ ਵਰਤਿਆ ਜਾਂਦਾ ਹੈ। ਉਦਾਹਰਨ ਦੇ ਲਈ ਇਥਰਨੈਟ, ਇਹ ਸਭ ਤੋਂ ਵਧੀਆ ਡਿਲੀਵਰੀ ਮਾਡਲ ਵਜੋਂ ਕੰਮ ਕਰਦਾ ਹੈ। ਠੀਕ ਹੈ। ਇਸ ਵਿੱਚ ਡਿਲੀਵਰੀ ਦੀ ਗਰੰਟੀ ਨਹੀਂ ਹੁੰਦੀ, ਨਾ ਹੀ ਕੋਈ ਤੀਬਰਤਾ, ਮਤਲਬ ਕੋਈ ਸੀਕੁਐਂਸ ਨਹੀਂ ਹੁੰਦਾ, ਤੀਬਰਤਾ ਨਕਲੀ ਡਾਟਾ ਭੇਜਣ ਦੀ, ਕੋਈ ਰੋਕਥਾਮ ਨਹੀਂ ਹੁੰਦੀ, ਕੋਈ ਨਕਲੀ ਭੇਜੀ ਜਾਵੇ, ਵਾਰੀ ਵਾਰੀ ਕਾਪੀ ਡਾਟਾ ਭੇਜੀ ਜਾਵੇ। IPv6 ਹਮੇਸ਼ਾ 32-bit ਦਾ ਹੁੰਦਾ ਐਡਰੈਸ, ਜਿਹਦਾ ਮਤਲਬ ਹੈ 2 ਦੀ ਪਾਵਰ 32। ਆ ਦੇਖੋ ਜਿਹੜਾ ਕਿੰਨੇ ਐਡਰੈਸ ਦੱਸ ਸਕਦਾ ਹੈਗਾ, ਕਿੰਨੇ ਐਡਰੈਸ ਦੱਸ ਸਕਦਾ ਹੈ, ਇੰਨੇ ਐਡਰੈਸ ਕੀ ਸੰਭਵ ਨੇ। ਇਸਦੇ ਦੋ ਹਿੱਸੇ ਨੇ, ਇੱਕ ਤਾਂ ਨੈਟਵਰਕ ID ਹੁੰਦੀ ਹੈ, ਇੱਕ ਹੁੰਦੀ ਹੈ ਜੀ
ਹੋਸਟ ਆਈ ਡੀ ਇੱਕ ਮਤਲਬ ਨੈਟਵਰਕ ਆਈ ਡੀ ਦੇ ਵਿੱਚ ਕੀ ਆਪਾਂ ਪਤਾ ਲੱਗਦਾ ਕਿ ਕਿਹੜੇ ਨੈਟਵਰਕ ਦੇ ਵਿੱਚ, ਮੰਨ ਲਓ ਤੁਹਾਡੇ ਆਪਣੀ 10 ਕਲਾਸਾਂ ਨੇ, ਕਲਾਸ 6ਵੀਂ 7ਵੀਂ 8ਵੀਂ 9ਵੀਂ 10ਵੀਂ, ਠੀਕ ਹੈ, ਇਹ ਕੀ ਹੈ 5-6 ਨੈਟਵਰਕ ਨੇ, ਮੰਨ ਲਓ ਕਲਾਸ 6ਵੀਂ ਇੱਕ ਨੈਟਵਰਕ, ਕਲਾਸ 7ਵੀਂ ਇੱਕ ਨੈਟਵਰਕ, ਕਲਾਸ 8ਵੀਂ ਇੱਕ ਨੈਟਵਰਕ, ਕਲਾਸ 9ਵੀਂ ਇੱਕ ਨੈਟਵਰਕ, ਕਲਾਸ 10ਵੀਂ ਇੱਕ ਨੈਟਵਰਕ। ਹਰੇਕ ਨੈਟਵਰਕ ਦੇ ਵਿੱਚ ਹਰੇਕ ਜਿਹੜਾ ਹੋਸਟ ਆਈ ਡੀ ਹੋਊ, ਮਤਲਬ ਹਰੇਕ ਦੇ ਵਿੱਚ ਅਲੱਗ ਅਲੱਗ ਬੱਚੇ ਹੋਣਗੇ, ਉਹਨੂੰ ਆਪਾਂ ਰੋਲ ਨੰਬਰ ਦਿੰਦੇ ਹਾਂ, ਰੋਲ ਨੰਬਰ 1, ਰੋਲ ਨੰਬਰ 2, ਰੋਲ ਨੰਬਰ 3, ਹਰੇਕ ਕਲਾਸ ਦੇ ਵਿੱਚ ਰੋਲ ਨੰਬਰ 1 ਤੋਂ ਸਟਾਰਟ ਕਰਦੇ ਹਾਂ, ਠੀਕ ਹੈ। ਉਹ ਕੌਣ ਕਰਦਾ ਜੀ? ਆਪਣੇ ਜਿਹੜਾ ਤੁਹਾਨੂੰ ਦੱਸਿਆ 2-3 ਐਡਰੈਸ ਹੁੰਦੇ ਨੇ, ਜਿਹੜਾ ਲੋਜੀਕਲ ਐਡਰੈਸ ਹੈ ਉਹ ਸਕੂਲ ਵੱਲੋਂ ਦਿੱਤੇ ਹੁੰਦੇ। ਬਟ ਜਦੋਂ ਆਪਾਂ ਰਜਿਸਟ੍ਰੇਸ਼ਨ ਦੀ ਗੱਲ ਕਰਦੇ ਹਾਂਗੇ, ਰਜਿਸਟ੍ਰੇਸ਼ਨ ਤੁਹਾਨੂੰ ਪਤਾ ਹੈ ਹਰੇਕ ਬੋਰਡ ਵੱਲੋਂ ਇੱਕ ਹੀ ਦਿੱਤਾ, ਜੂਨੀਕ ਦਿੱਤਾ ਜਾਂਦਾ ਹੈ। ਉਹ ਸਾਰੇ ਤੁਸੀਂ ਪੰਜਾਬ ਦੇ ਵਿੱਚ ਜਦੋਂ ਤੁਸੀਂ ਦਾਖਲਾ ਭਰ ਦਿਓਗੇ ਤਾਂ ਰਜਿਸਟ੍ਰੇਸ਼ਨ ਨੰਬਰ ਕੀ ਹੈ, ਤੁਹਾਡੀ ਰਜਿਸਟ੍ਰੇਸ਼ਨ ਆਈ ਡੀ ਤੁਹਾਡੀ ਜੂਨੀਕ ਹੋਊਗੀ, ਉਹਨੂੰ ਬੋਲਦੇ ਨੇ ਆਪਾਂ ਨੈਟਵਰਕ ਦੇ ਵਿੱਚ ਇੱਕ ਫਿਜੀਕਲ ਐਡਰੈਸ। ਨੈਟਵਰਕ ਆਈ ਡੀ ਦਾ ਮਤਲਬ ਕਿ ਤੁਹਾਡੇ ਜਿਹੜੇ ਨੈਟਵਰਕ ਕਿੰਨੇ ਨੇ, ਉਸ ਵਿੱਚ ਹੋਸਟ ਆਈ ਡੀ ਦਾ ਮਤਲਬ ਕਿ ਤੁਸੀਂ ਉਸ 'ਚ ਕਿੰਨੇ ਹੋਸਟ ਨੇ, ਮਤਲਬ ਬੱਚੇ ਕਿੰਨੇ, ਕਲਾਇੰਟ ਕਿੰਨੇ ਨੇ। ਨੈਟਵਰਕ ਦੇ ਆਈ ਪੀ ਐਡਰੈਸ ਦਾ ਹੋਸਟ ਵਾਧੂ ਕੀਮਤ ਦੇ ਆਧਾਰ ਤੇ ਸਭ ਨੈਟਵਰਕ ਮਾਸਟ ਕਿਹਾ, ਤੇ ਹਰੇਕ ਡਿਵਾਈਸ ਦਾ ਕਮਿਊਨੀਕੇਟ ਕਰਨ ਦੇ ਲਈ ਸਮੱਸਿਆ ਵੱਖਰਾ ਵੱਖਰਾ ਕੀ ਹੋਊਗਾ, ਆਈ ਪੀ ਐਡਰੈਸ, ਠੀਕ ਹੈ। ਆਪਾਂ ਵੱਖ ਵੱਖ ਸਕੂਲਾਂ ਦੀ ਗੱਲ ਕਰੀਏ, ਜੇ ਇੱਕ ਸਕੂਲ ਦਾ ਅਲੱਗ ਨੈਟਵਰਕ ਹੈ, ਇੱਕ ਸਕੂਲ ਦਾ ਅਲੱਗ ਨੈਟਵਰਕ ਹੈ, ਤਾਂ ਉਸ ਤਰ੍ਹਾਂ ਆਪਾਂ ਕੀ ਕਰ ਸਕਦੇ ਹਾਂ ਜੀ, ਕਮਿਊਨੀਕੇਟ ਕਰਨ ਦੇ ਲਈ ਸਾਨੂੰ ਵੱਖਰਾ ਵੱਖਰਾ ਆਈ ਪੀ ਐਡਰੈਸ ਹੈ। ਮੰਨ ਲਓ ਇਹ 8-8 ਬਿੱਟ ਦੇ ਕੀ ਬਣਗੇ, ਓਕਟ ਬਣ ਗਏ, ਇਹਨਾਂ ਨੂੰ ਕੀ ਬੋਲਦੇ ਆਪਾਂ, ਓਕਟ, 8 ਬਿੱਟ ਦੇ ਬਣ ਗਏ, 8 ਬਿੱਟ ਦੇ ਬਣ ਗਏ, 8 ਬਿੱਟ ਦੇ ਬਣ ਗਏ। ਦੇਖੋ ਤੁਸੀਂ ਬਿੱਟਸ ਦੇ ਵੀ ਗਿਣ ਸਕਦੇ, 1, 2, 3, 4, 5, 6, 7, 8, ਉਸ ਡੋਟ ਜਿਵੇਂ 192 ਨੂੰ ਕਰਦੇ ਆਪਾਂ 8 ਬਿੱਟ ਨਾਲ ਡੋਟ ਕਰਦੇ, ਠੀਕ ਹੈ। ਜਿਹੜੇ 32 ਬਿੱਟ ਸੀ ਉਹਨਾਂ ਦੇ ਕੀ ਬਣਾਤੇ ਆਪਾਂ, 8-8 ਬਿੱਟ ਦੇ ਕੀ ਬਣਾਤੇ, ਗਰੁੱਪ ਬਣਾਤੇ, ਓਕਟ ਬਣਾਤੇ। ਹਰੇਕ ਬਿੱਟ ਦੇ ਵਿੱਚ 8 ਬਿੱਟਸ ਹੋਣਗੇ ਤੁਹਾਨੂੰ ਓਕਟ ਦੇ ਵਿੱਚ, ਜਿਵੇਂ 192 ਇਹ ਕਿਉਂ ਲਿਖਿਆ ਜਾਂਦਾ? ਵੈਸੇ ਆਪਣੇ ਨੰਬਰ ਦੇ ਵਿੱਚ ਜਿਹੜਾ ਕੰਪਿਊਟਰ ਉਹ ਨੰਬਰ ਹੀ ਸਮਝਦਾਗਾ, ਕੀ ਸਮਝਦਾ, ਨੰਬਰ ਸਮਝਦਾ। ਬਟ ਆਪਾਂ ਨੂੰ ਨੰਬਰ ਯਾਦ ਰੱਖਣੇ ਔਖੇ ਨੇ, ਆਪਾਂ ਕਹਿੰਦੇ ਗੂਗਲ ਖੋਲ ਲਓ, ਫੇਸਬੁੱਕ ਖੋਲ ਲਓ, ਯਾਹੂ ਖੋਲ ਲਓ, ਜੀਮੇਲ ਖੋਲ ਲਓ, ਬਟ ਉਹਨਾਂ ਦਾ ਐਡਰੈਸ ਕੀ ਆ, ਅਲੱਗ ਅਲੱਗ ਹੈ ਉਹਨਾਂ, ਜਿਵੇਂ 192.168.1.1 ਕੁਛ ਵੀ ਹੋ ਸਕਦਾ ਉਹ, ਠੀਕ ਹੈ। ਬਟ ਨੰਬਰ ਦੇ ਵਿੱਚ ਯਾਦ ਕਰਨਾ ਕਿ ਇਹ ਔਖਾ ਹੈ। ਇਹ ਕੀ ਆਪਣੀ ਬਾਈਨਰੀ ਨੋਟੇਸ਼ਨ ਜਿਹੜੀ 192.168 ਲਾਉਂਦੇ ਹਾਂ, ਇਹ ਕੀ ਆਪਾਂ ਸੋਰੀ ਡੈਸੀਮਲ ਨੋਟੇਸ਼ਨ ਹੈ, 192.168.1.1। ਬਟ ਜਿਹੜੀ 01 ਦੀ ਇਹ ਭਾਸ਼ਾ, ਇਹ ਬਾਈਨਰੀ ਨੋਟੇਸ਼ਨ ਹੈ, ਜਿਹਨੂੰ ਆਪਣੇ 32 ਬਿੱਟ ਜਿਵੇਂ 8 ਬਿੱਟ, 16, 24, 8 ਬਿੱਟ, ਇਹਦੀਆਂ 5 ਕਲਾਸਾਂ ਹੁੰਦੀਆਂ ਨੇ। ਕਲਾਸ 16 ਦੇ ਵਿੱਚ 5 ਕਲਾਸਾਂ ਨੇ, ਕਲਾਸ ਏ, ਕਲਾਸ ਬੀ, ਕਲਾਸ ਸੀ, ਕਲਾਸ ਡੀ, ਕਲਾਸ ਈ, ਠੀਕ ਹੈ। ਤਾਂ ਉਹਦੇ ਬਾਰੇ ਦੱਸਾਂਗਾ ਸਾਨੂੰ, ਕਲਾਸ ਏ ਬੀ ਸੀ ਦੇ ਵਿੱਚ ਕੀ ਹੁੰਦੇ ਨੇ, ਆਈ ਏ ਐਨ ਏ, ਇੰਟਰਨੈਟ ਅਸਾਈਨ ਨੰਬਰ ਅਥੋਰਟੀ, ਜਿਹੜੇ ਅੱਗੇ ਬਿਟਸ ਅਸਾਈਨ ਕਰਦੀ ਹੈ ਸਮੱਸਿਆ ਦੀ ਕਲਾਸ ਵਾਲੇ, ਉਹ ਕੌਣ ਕਰਦੀ ਹੈ, ਆਈ ਏ ਐਨ ਏ, ਇੱਕ ਨੰਬਰ ਅਥੋਰਟੀ, ਠੀਕ ਹੈ, ਜਿਹਦੇ ਕੋਲ ਨੰਬਰ ਹੈ ਉਹਨਾਂ ਸਮੂਹ ਹੈ ਜਿਹੜਾ ਦੁਨੀਆਂ ਵਿੱਚ ਆਈ ਪੀ ਐਡਰੈਸ ਦੀ ਵੰਡ ਕਰਦੀ ਹੈ, ਪਹਿਲੀ ਗੱਲ, ਠੀਕ ਹੈ, ਆਟੋਮੈਟਿਕ, ਠੀਕ ਹੈ, ਸਿਸਟਮ ਦੀ ਐਲੋਕੇਸ਼ਨ ਕਰਨੀ, ਡੋਮੇਨ ਨੇਮ ਦੇਣਾ, ਰੂਟ ਜ਼ੋਨ ਮੈਨੇਜਮੈਂਟ ਕਰਨਾ, ਮੀਡੀਆ ਦੀ ਕਿਸਮਾਂ, ਹੋਰ ਇੰਟਰਨੈਟ ਪ੍ਰੋਟੋਕੋਲ ਨਾਲ ਜਿਹੜੇ ਸੰਕੇਤ ਹੁੰਦੇ ਨੇ, ਨੰਬਰ ਹੈ, ਉਹ ਸਾਰਾ ਕੌਣ ਦੱਸਦੇ ਜੀ, ਆਈ ਏ ਐਨ ਏ, ਇੰਟਰਨੈਟ ਅਸਾਈਨ ਨੰਬਰ ਅਥੋਰਟੀ। ਇਹ ਇੱਕ ਵਿਭਾਗ ਹੈ, ਤੁਹਾਨੂੰ ਦੱਸਿਆ ਡਿਪਾਰਟਮੈਂਟ ਹੈ, ਜੋ ਅਸਾਈਨ ਕੀਤੇ ਗਏ ਨਵਾਂ ਨੰਬਰਾਂ ਦੇ ਲਈ ਇੰਟਰਨੈਟ ਕਾਰਪੋਰੇਸ਼ਨ ਦੁਆਰਾ ਚਲਾਇਆ ਜਾਂਦਾ ਹੈ, ਜਿਸ ਨੂੰ ਆਈ ਸੀ ਏ ਐਨ ਐਨ ਬੀ ਕਿਹਾ ਜਾਂਦਾ ਹੈ। ਇਹ ਸਾਰੀਆਂ ਐਲੋਕੇਸ਼ਨਾਂ ਨੂੰ ਕੀ ਕਰਦੀ ਹੈ, ਮੈਨੇਜ ਕਰਦੀ ਹੈ, ਅਤੇ 5 ਰੀਜਨਲ ਇੰਟਰਨੈਟ ਰਜਿਸਟਰ ਨੂੰ ਆਈ ਪੀ ਐਡਰੈਸ ਬਲੋਕ ਤੋਂ ਲੋਕਲ ਰਜਿਸਟਰ, ਠੀਕ ਹੈ, ਉਹਨਾਂ ਨੂੰ ਕੀ ਕਰਦੇ, ਡੈਲੀਗੇਟ ਕਰਦੇ, ਉਹਨਾਂ ਤੱਕ ਪਹੁੰਚਾਉਂਦੀ ਹੈ। ਆਪਣੇ ਕੋਲ ਸਰਵਿਸ ਪ੍ਰੋਵਾਈਡਰ ਹੁੰਦੇ ਨੇ, ਉਹਨਾਂ ਨੂੰ ਕੀ ਦਿੰਦੇ, ਇੱਕ ਨੰਬਰ ਦੇ ਦਿੰਦੇ। ਤਾਂ ਹੁਣ ਮੈਂ ਗੱਲ ਕਰੂੰਗਾ ਇੱਕ ਕਲਾਸ ਫੁੱਲ ਨੈਟਵਰਕ, ਜਿਹੜੀ ਸਮੱਸਿਆ ਕਲਾਸ ਫੁੱਲ ਆਈ ਪੀ ਐਡਰੈਸਿੰਗ ਵੀ ਬੋਲਦੇ ਹਨ। ਜਿਨ੍ਹਾਂ ਨੂੰ 1981 ਦੇ ਵਿੱਚ ਬਣਾਇਆ ਗਿਆ, ਜਿਹੜੇ ਆਹ ਚੀਜ਼ ਹੈ ਜੀ, 1981 ਵਿੱਚ ਬਣਾਇਆ ਗਿਆ, ਠੀਕ ਹੈ, ਤੁਸੀਂ ਦੱਸਿਆ 32 ਬਿੱਟ ਦਾ ਐਡਰੈਸ ਹੁੰਦਾ ਹੈਗਾ, ਅਤੇ ਇਸ ਸਪੇਸ ਨੂੰ ਕੀ 5 ਐਡਰੈਸ ਕਲਾਸਾਂ ਵਿੱਚ ਵੰਡਿਆ ਗਿਆ, ਜਿਵੇਂ 5 ਕਲਾਸਾਂ ਨੇ, ਕਲਾਸ ਏ, ਕਲਾਸ ਬੀ, ਕਲਾਸ ਡੀ, ਕਲਾਸ ਈ, ਠੀਕ ਹੈ।
हर एक क्लास का ही हर एक नेटवर्क का फिक्स साइज है, होस्ट की गिनती करे जाता है। हर एक क्लास विच अलग अलग नंबर ने, ठीक है, अलग अलग नंबर ऑफ की ने जी नेटवर्क ने थे होस्ट। जे क्लास ए दे विच आई सिंदर सर जी किने बिट होंगे जी 32 बिट होंगे। स्टार्टिंग कितों दी 0 तो लेके 0.00 तो लेके 126, मान लो 126 नेटवर्क हो सकते हैं, ठीक है, नंबर ऑफ नेटवर्क ने हो सकते हैं 126। ओदे च किन्ने बच्चे हो सकते हैं, मान लो क्लाइंट हो सकते हैं 777,214, ठीक है, एक नेटवर्क दे विच इन्ने नंबर अगे ऐड कर सकते हैं। उस तो बाद जी 127 दे विच हुंदा नहीं, ठीक है, क्योंकि 2 दी पावर आपां सत्त सीधा 27 दे विच ले जांदे। 128 तो लैके 191 तक जिहड़ा क्लास बी दे विच आणगे, मान लो अपने को इन्निया क्लासा ने, पहलियां 126 क्लासा क्लास ए दे विच आउणगीआं, 128 तो लैके 191 रेंज दे विच उह क्लास बी दे विच आउणगीआं, जिहदे विच नैटवर्क किन्ने आउणगे 16,384, उहदे होस्ट किन्ने आउणगे 65,500, ठीक है। सी दे विच जिहड़ी आम आपां यूज करदे आं लोकल एरिया नैटवर्क विच 192 तो लैके 223 तक, जिहदे विच नैटवर्क बहुत वड्डा नैटवर्क हुंदा, इसे करके तुसीं हर एक थां ते चैक कर लियो 192 वाली ही लैन स्टार्ट हो, क्लास सी दे ही नैटवर्क आउणगे। क्लास डी के मल्टीकास्टिंग दे लई यूज करदे आं, क्लास ई आपां रिजर्व करदे आं फॉर फ्यूचर यूज, जिवें कोई आर्मी वास्ते कर लिया किसी ने, तुसीं देख बाकी टाकी जां कोई होर उहनां नूं स्पैशल नंबर दित्ते जांदे, उहनां दा स्पैशल इक नैटवर्क हुंदा उह क्लास ई दे विच आउंदा। क्लास जी एक है ए दी आई पी एड्रेस उदाहरण के देखो जिम 5.2.2.1 मान लो एक किसी दस 0 से स्टार्ट होकर 126 तक है, तो 5 भी है सद 2.2.1 12 भी थोड़ा दस 126 के बीच आऊगा, 72 124 ला लो 124.2 124.3.3 कुछ भी लगा था। इस दे विच की है जिहड़ा आह 12 ई एक ही दसदा एक नैटवर्क दसदा है, दसदा एक नैटवर्क, बाकी सारे किन्ने दसदे होस्ट दसदे। क्लास बी ਦੇ ਵਿੱਚ ਜਿਵੇਂ 128 ਤੋਂ ਲੈ ਕੇ 191 ਤੱਕ ਸੀ, 129 ਤੋਂ ਸਟਾਰਟ ਕੀਤਾ, 160 ਵੀ ਕਰ ਸਕਦੇ ਆ ਆਪਾਂ, 192 ਕਰ ਸਕਦੇ ਆ, 191 ਤੱਕ ਕਰ ਸਕਦੇ ਆ, ਜਿਹੜੇ ਦੋ ਇੱਥੇ ਤੱਕ ਆਈ ਆ ਚੀਜ਼ 191 129.1 ਇਹ ਕੀ ਦੱਸਦੇ, ਥੋੜੇ ਨੈਟਵਰਕ ਦੱਸਦੇ ਕਿ ਇੰਨੇ ਨੈਟਵਰਕ 200 ਜਿਵੇਂ 192 230 212 ਠੀਕ ਹੈ ਸਾਰੇ 202 222 200 ਕੁਝ ਵੀ ਕਰ ਸਕਦੇ ਆ ਆਪਾਂ, ਅਪ ਟੂ 223 ਤੱਕ ਉਹਨੇ ਨੈਟਵਰਕ ਆਪਾਂ ਇਹ ਲੈ ਸਕਦੇ, ਜਿਹਦੇ ਵਿੱਚ ਸਾਨੂੰ ਇੰਨੇ ਨੈਟਵਰਕ ਮਿਲਣਗੇ ਬਹੁਤ ਸਾਰੇ, ਬਟ ਉਹ 'ਚ ਹੋਸਟ ਘੱਟ ਹੋਣਗੇ, ਨੈਟਵਰਕ ਵੀ ਹੋਣਗੇ ਜ਼ਿਆਦਾ ਮਿਲਣਗੇ ਜਿਹੜੇ ਆਪਾਂ ਆਮ ਯੂਜ ਕਰਦੇ ਹਾਂ। ਮੈਂ ਇੱਥੇ ਕਰਕੇ ਦਿਖਾ ਰਿਹਾ ਤੁਹਾਨੂੰ ਕੁਝ ਕਮਾਂਡ ਦੇ ਕੇ, ਮੈਂ ਕਮਾਂਡ ਪ੍ਰੋਂਪਟ ਖੋਲ੍ਹਿਆ ਜੀ, ਠੀਕ ਹੈ, ਆਈ ਪੀ ਕੌਨਫਿਗ, ਆਈ ਪੀ ਕੌਨਫਿਗ ਖੋਲ੍ਹਿਆ ਸੀ, ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਮੈਂ ਇੰਟਰਨੈਟ ਪ੍ਰੋਟੋਕੋਲ ਦੀ ਕੌਨਫਿਗਰੇਸ਼ਨ ਉਹ ਖੋਲ੍ਹੀ ਹੈ, ਤਾਂ ਤੁਸੀਂ ਦੇਖੋ ਆਈ ਪੀ ਵੀ ਐਡਰੈਸ ਕੀ ਹੈ 6 ਦਾ, ਆਹ ਐਡਰੈਸ ਹੈ ਮੇਰਾ ਇੱਕ ਕੰਪਿਊਟਰ, ਆਈ ਪੀ ਵੀ 4 ਦਾ ਐਡਰੈਸ ਕੀ ਹੈ 192.168.1.101, ਡਿਫਾਲਟ ਗੇਟਵੇ ਕੀ ਤੁਹਾਡਾ ਇਹ ਹੈ ਕਿ ਪਹਿਲਾਂ ਬਾਈ ਡਿਫਾਲਟ ਤੁਸੀਂ ਕਰਦੇ ਮੈਂ ਖੋਲ੍ਹਣਾ ਹੋਵੇਗਾ ਇਹ ਚੀਜ਼ਾਂ ਹੋਵੇਗਾ, ਬਟ ਜਿਹੜਾ ਨੈਟਵਰਕ ਦੇ ਐਡਰੈਸ ਹੈ ਮੇਰਾ ਕੀ ਹੈ 192.168.1.101। नेट स्टेट आप देखना हो पिंग तो आप दे पिंग कमांड चला के दे दें, देखो सही है मेरा, इट मीनस कि थोड़ा मिल रहा है नेट चल रहा है। ਇੱਥੇ ਲਿਖਦਾ ਕਿ ਪੈਕਟ ਸੈਂਡ ਸੀ 4, ਰਿਸੀਵ ਕਿੰਨੇ 4, ਲੋਸਟ 0 ਹੈ, ਇਸ ਪਰ ਸੈਂਡ ਕਰਕੇ ਕੀ ਹੈ 0% ਲੋਸ ਹੋ ਗਿਆ, ਕਿ ਤੁਹਾਡੇ 4 ਪੈਕਟ ਸਾਨੂੰ ਨੈਟਵਰਕ ਤੇ ਭੇਜੇ ਸੀ, 4 ਸਾਨੂੰ ਰਿਸੀਵ ਹੋ ਗਏ, ਇਸ ਕਰਕੇ ਲੋਸ ਕਿੰਨਾ ਹੈ 0। ਤਾਂ ਇਸ ਤਰ੍ਹਾਂ ਆਪਾਂ ਜਿਹੜੇ ਇਹਨਾਂ ਦੀ ਆਈ ਪੀ ਐਡਰੈਸਿੰਗ ਹੁੰਦੀ ਹੈ, ਠੀਕ ਹੈ, ਆਪਾਂ ਨੈਟਵਰਕ ਦੀ ਆਪਾਂ ਚੈੱਕ ਕਰ ਸਕਦੇ, ਕੁਝ ਹੋਰ ਵੀ ਆਪਾਂ ਦੇਖ ਲੈਣੇ ਇੱਥੇ ਕੁਝ ਹੋਰ ਪ੍ਰੋਟੋਕੋਲ ਸੀ ਤੁਹਾਡੇ।
ਜਿਵੇਂ ਆ ਕੁਝ ਯੋਗ ਨੇ ਜੀ, ਆਪਾਂ ਜਿਵੇਂ ਆਈਪੀ ਕਨਫਿਗਰੇਸ਼ਨ ਦਿਖਾਤਾ, ਪਿੰਗ ਦਾ ਵੀ ਦਿਖਾਤਾ ਤੁਹਾਨੂੰ, ਬੇਸ ਕਰਕੇ ਦੱਸ ਦਿੰਦੇ ਵੀ ਪੋਸਟ ਨੇਮ ਜਿਵੇਂ ਭਰਨਾ ਹੋਵੇ ਆਪਾਂ ਨੇ, ਨੈਟ ਸਟੇਟਸ, ਲੁੱਕਅਪ, ਇਹ ਸਾਰੇ ਕੀ ਨੇ ਚੈੱਕ ਕਰ ਸਕਦੇ। ਪਾਥ ਪਿੰਗ ਦੇਖੀ ਕਰਕੇ ਇੱਕ ਵਾਰੀ ਵਿੰਡੋ ਆਰ ਠੀਕ ਹੈ। ਸਿਸਟਮ ਦਾ ਨਾਮ ਕੀ ਹੈ? ਵਾਇਰਸ ਹੈ। ਵੱਧ ਤੋਂ ਵੱਧ ਤੁਸੀਂ ਟਰੇਸਿੰਗ ਦੱਸਦੀ ਰੂਟ ਓਵਰ ਮੈਕਸੀਮਮ 30 ਮਿੰਟਸ, ਸਟੈਟਿਕਸ ਫੋਰ 25 ਸੈਕਿੰਡ, ਕੰਪਿਊਟਿੰਗ ਹੋ ਰਹੀ ਹੈ ਕਿ 25 ਸੈਕਿੰਡ ਦੇ ਲਈ। ਆਊਟ 0, ਲੋਸਟ 0 ਹੈ, ਸੈਂਡ ਸਾਰੇ ਸੈਂਡ ਹੋ ਗਏ, ਕੋਈ ਦਿੱਕਤ ਨਹੀਂ, ਜਿੰਨੇ ਵੀ ਆਪਣੇ ਭੇਜੇ। ਮੈਂ ਹੋਰ ਚੈੱਕ ਕਰਕੇ ਦੇਖਦੇ ਆਪਾਂ ਨੈਟ ਸਟੇਟ NET ਨੈਟ ਐਸਟੈਬਲਿਸ਼ ਸੈਂਡ ਐਸਟੈਬਲਿਸ਼, ਅਲੱਗ ਅਲੱਗ ਨੈਟਵਰਕ ਦੇ ਇਹ ਜਿਹੜੇ 127.0.0 ਇੱਕ ਲੋਕਲ ਹੋਸਟ ਦੇ ਲਈ ਆਪਾਂ ਯੂਜ਼ ਕਰਦੇ ਹਾਂ। ਆਪਣੇ ਗੈਟ ਮੈਕ ਦੇਖਣਾ ਹੋਵੇ ਠੀਕ ਹੈ, ਜਿਹ 'ਚ ਆਪਾਂ ਨੇ ਫਿਜੀਕਲ ਐਡਰੈਸ ਦੇਖਣਾ ਅਤੇ MS ਤਾਂ ਇਸ ਤਰ੍ਹਾਂ ਕੀ ਕਰ ਸਕਦੇ ਆਪਾਂ ਜੀ, ਇਹਨਾਂ ਨੂੰ ਚੈੱਕ ਕਰ ਸਕਦੇ ਹਾਂ। ਤਾਂ ਅੱਜ ਆਪਾਂ ਗੱਲ ਕੀਤੀ ਪ੍ਰੋਟੋਕੋਲਸ ਦੀ, ਵੱਖ ਪ੍ਰੋਟੋਕੋਲਸ ਠੀਕ ਹੈ ਕਿਹੜੇ ਕੀ ਕੰਮ ਕਰ ਸਕਦੇ। ਜਿਸ ਤਰ੍ਹਾਂ ਸਰ TCP/IP ਇੱਕ ਮੇਨ ਪ੍ਰੋਟੋਕੋਲ ਜਿਹੜਾ ਲੈਂਡ ਬੈਂਡ ਠੀਕ ਹੈ ਦੋਵਾਂ ਦੇ ਲਈ ਕਿ ਅੱਜ ਦੇ ਟਾਈਮ ਵਰਤਿਆ ਜਾ ਰਿਹਾ ਹੈ। ਅਤੇ ਉਸ ਤੋਂ ਬਾਅਦ ਆਪਣੇ ਇੱਕ ਕਲਾਸਫੁੱਲ IP ਡਰੈਸਿੰਗ ਜਿਹਦੀਆਂ 5 ਕਲਾਸਾਂ ਨੇ, ਕਲਾਸ A, ਕਲਾਸ B, ਕਲਾਸ C, ਕਲਾਸ D, ਕਲਾਸ E, ਜਿਸ ਵਿੱਚ ਵੱਖ ਵੱਖ ਨੈਟਵਰਕ ਅਤੇ ਵੱਖ ਵੱਖ ਪੋਸਟ ਤੁਹਾਨੂੰ ਮਿਲਦੇ ਨੇ। ਤੁਹਾਨੂੰ ਦੱਸਦਾ ਵਾਰਡ ਦੇ ਵਿੱਚ ਇੱਕ ਫਿਜੀਕਲ ਐਡਰੈਸ ਹੁੰਦਾ ਹੈਗਾ ਜਿਹੜਾ ਜਨੀਕ ਤੁਹਾਨੂੰ ਇੱਕ ਨੰਬਰ ਦਿੰਦਾ ਆਪਣੇ ਸਿਸਟਮ ਦਾ, ਇੰਟਰਨੈਟ ਸਿਸਟਮ ਦੇ ਲਈ। ਲੋਜੀਕਲ ਐਡਰੈਸ ਹੈ ਜਿਹੜਾ ਸਿਸਟਮ ਜਿਹੜਾ ਆਪਣਾ ਡਿਵੈਲਪਰ ਹੈ ਜਾਂ ਆਪਣੇ ਕੋਈ ਵੀ ਯੂਜ਼ਰ ਹੈ ਉਸ ਦੁਆਰਾ ਕਿ ਇਹਨੂੰ ਜਨਰੇਟ ਕੀਤਾ ਹੈ ਬਾਈ CPU ਪ੍ਰੋਗਰਾਮ ਸਰ ਠੀਕ ਹੈ। ਜਿਵੇਂ ਲੈਬ ਦੇ ਵਿੱਚ ਆਪਣੇ ਕੋਲ ਸਿਸਟਮ 10 ਨੇ, 10 ਨੂੰ ਆਪਣੇ ਅਲੱਗ ਅਲੱਗ ਕੀ ਨੰਬਰ ਦੇ ਸਕਦੇ, ਐਡਰੈਸ ਦੇ ਸਕਦੇ ਲੋਜੀਕਲ ਐਡਰੈਸ। ਥੈਂਕ ਯੂ।